सारिਆਂ ਨੂੰ मेरा नाम गज़ल है ਤੇ ਮੇਰੇ ਮੰਮੀ ਦਾ ਨਾਮ ਸਲੋਚਨਾ ਹੈ ਤੇ ਮੇਰੇ ਮੰਮੀ ਨੂੰ ਪ੍ਰੋਬਲਮ ਸੀਗੀ, ਉਹਨਾਂ ਦਾ ਸਾਹ ਰੁਕ ਗਿਆ ਸੀਗਾ ਤੇ ਇਹਨਾਂ ਨੂੰ ਨਿਊ ਰੂਬੀ ਹਸਪੀਟਲ 'ਚ ਲੈ ਕੇ ਆਏ ਸੀਗੇ। ਇੱਥੇ ਆ ਕੇ ਉਹਨਾਂ ਵਧੀਆ ਇਲਾਜ ਹੋਇਆ ਤੇ ਜੋ ਬਿਮਾਰੀ ਸੀਗੀ ਉਹਨਾਂ ਦਾ ਇਲਾਜ ਵੀ ਵਧੀਆ ਤਰੀਕੇ ਨਾਲ ਹੋਇਆ। ਸਟਾਫ ਵੀ ਇੱਥੋਂ ਦਾ ਬਹੁਤ ਵਧੀਆ ਹੈ, ਜਿਨ੍ਹਾਂ ਨੇ ਸਰਵਿਸਿਜ਼ ਬਹੁਤ ਵਧੀਆ ਆ। ਇਹਨਾਂ ਨੇ ਸਰਵਿਸਿਜ਼ ਬਹੁਤ ਇੰਨੀ ਚੰਗੀਆਂ ਦਿੱਤੀਆਂ, ਚੰਗਾ ਖਿਆਲ ਰੱਖਿਆ। ਥੈਂਕ ਯੂ ਸੋ ਮਚ।